ਅਸਾਂ ਵਿਹਲੇ ਮੁੰਡੇ ਦੇ ਖਿਲਾਫ ਵੀਡੀਓ ਕਿਉਂ ਬਣਾਈਏ? ਠੀਕ ਹੈ, ਵਿਹਲੇ ਮੁੰਡੇ ਦਾ ਮੁਕਾਬਲਾ ਨਹੀਂ ਫਿਰ ਕਰ ਸਕਦੇ, ਵਿਹਲਾ ਮੁੰਡਾ ਸਟਾਰ ਹੈ, ਵਿਹਲੇ ਮੁੰਡੇ ਦੇ ਖਿਲਾਫ ਵੀਡੀਓ ਨਾ ਬਣਾਓ। ਅਸਲਾਮ ਵਾਲੇਕੁਮ, ਕੀ ਹਾਲ ਜੀ? ਠੀਕ ਹੋ? ਤਬੀਅਤ ਠੀਕ ਹੈ? ਮੈਂ ਹਨੂਮਾਨ ਹਾਂ, ਮਤਲਬ ਯੂਟਿਊਬ ਚੈਨਲ ਹਨੂਮਾਨ ਵਲੌਗਸ। ਵੀਵਰ, ਮੈਂ ਅੱਜ ਮੌਜੂਦ ਹਾਂ ਮੁਲਤਾਨ ਦਾ ਇਲਾਕਾ ਹੈ ਬਨ ਬੋਸਣ ਦਾ, ਉੱਥਾਂ ਮੈਂ ਮੌਜੂਦ ਹਾਂ। ਮੇਰੇ ਬਹੁਤ ਪਿਆਰੇ ਦੋਸਤ ਹਨ ਮਲਿਕ ਐਸਨ ਵਿਗੜ ਸਾਹਿਬ। ਐਸਨ ਵੀ ਕੀ ਹਾਲ ਹੈ? ਠੀਕ ਹੋ ਸਰ? ਤਬੀਅਤ ਠੀਕ ਹੈ? ਅਲਹਮਦੁਲਿਲਾ ਫਿਟ ਫਾਟ, ਦੁਆ ਚਾਹੀਦੀ ਅੱਲਾਹ ਤੋਂ। ਲੱਗੇ ਪਏ ਅਸੀਂ ਯੂਟਿਊਬ ਦੇ, ਲੱਗੇ ਪਏ ਅਸੀਂ ਲੱਗੇ ਪਏ। ਮਲਿਕ ਸਾਹਿਬ ਕੀ ਹਾਲ ਹੈ? ਇਹ ਮਲਿਕ ਐਸਨ ਵਿਗੜ ਸਾਹਿਬ ਦਾ ਫਰਜ਼ੰਦ ਹੈ, ਮਲਿਕ ਸਾਹਿਬ ਵਿਗੜ ਸਾਹਿਬ। ਮਲਿਕ ਸਾਹਿਬ ਤਬੀਅਤ ਸਿਹਤ ਠੀਕ ਹੈ? ਫਿਟਫਾਟ ਮਾਸ਼ਾ ਅੱਲਾਹ, ਅੱਲਾਹ ਪਾਕ ਸਲਾਮਤ ਰੱਖੇ। ਯਾਰ ਸਾਰੀ ਵੀਡੀਓ ਸ਼ੁਰੂ ਕਰਨ ਪਰ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਬੈਲ ਲਾਈਨ 'ਤੇ ਕਲਿੱਕ ਕਰੋ ਤਾਂ ਕਿ ਆਉਣ ਵਾਲੇ ਤੁਹਾਡੇ ਤੱਕ ਪਹੁੰਚਣਗੇ। ਅੱਜ ਮੇਰਾ ਲੰਬਾ ਚੌੜਾ ਵਲੌਗ ਕਹਿ ਨਹੀਂ, ਮੈਂ ਸਿਰਫ 3-4 ਮਿੰਟ ਦੀ ਵੀਡੀਓ ਬਣਾਉਂਦਾ ਪਿਆ। ਹੁਣ 3-4 ਮਿੰਟ ਦੀ ਵੀਡੀਓ ਦੇ ਵਿੱਚ ਸਿਰਫ ਇੱਕ ਦੋ ਗੱਲ ਹੀ ਹਨ, ਉਹ ਤੁਹਾਨੂੰ ਨਾਲ ਕਰਨੇ ਸੀ। ਅੱਛਾ ਵੀਵਰਸ, ਮੈਂ ਨਾ ਪਿਛਲੀ ਵੀਡੀਓ ਬਣਾਈ ਮੀ ਉਮਰ ਸ਼ੇਖ ਨੂੰ ਮਿਲਣ ਆਇਆ ਮੁਲਤਾਨ ਦੇ ਵਿੱਚ, ਤਾਂ ਤਕਰੀਬਨ 50 ਕਿਲੋਮੀਟਰ ਸਫ਼ਰ ਕਰਕੇ। ਮੈਨੂੰ 50 ਕਿਲੋਮੀਟਰ ਤੀਹ ਨਹੀਂ ਦੱਸਣਗੇ, ਹਾਂ 50-30 ਕਿਲੋਮੀਟਰ ਤੁਹਾਡੇ ਘਰ ਕਿੰਨੇ? 30 ਕਿਲੋਮੀਟਰ ਮੇਰੇ ਘਰ ਕਿੰਨੇ? ਤਕਰੀਬਨ 50 ਕਿਲੋਮੀਟਰ ਹੈ। ਯਾਦ ਹੈ 50-60 ਕਿਲੋਮੀਟਰ ਜ਼ਿਆਦਾ ਹੈ। 80 ਕਿਲੋਮੀਟਰ ਹੈ, ਹਾਂ 80 ਕਿਲੋਮੀਟਰ ਮੇਰੇ ਘਰ ਕਹਿੰਦੇ ਮੁਲਤਾਨ 80 ਕਿਲੋਮੀਟਰ ਹੀ ਵੇ। ਤਾਂ ਮੈਂ ਉੱਥੋਂ ਸਫ਼ਰ ਕਰਕੇ ਆਇਆ ਉਮਰ ਸ਼ੇਖ ਭਾਈ ਕੋ ਮਿਲਣ ਔਰ ਉਹਦੇ ਨਾਲ ਵੀਡੀਓ ਬਣਾਉਣ। ਤਾਂ ਉਹਦੇ ਨਾਲ ਵੀਡੀਓ ਬਣਾਈ ਮੀ ਤਾਂ ਮੈਂ ਕੋ ਹੁਣ ਤੁਹਾਨੂੰ ਤਕਰੀਬਨ 50 ਕਾਲਾਂ ਆ ਚੁੱਕੀਆਂ। 50 ਕਾਲਾਂ ਦੇ ਵਿੱਚ ਦੂਤਰਾ ਗੱਲ ਹੀ ਇਹ ਹਨ ਬਈ, ਤੁਸਾਂ ਵੇਲੇ ਮੁੰਡੇ ਦਾ ਮੁਕਾਬਲਾ ਨਹੀਂ ਫਿਰ ਕਰ ਸਕਦੇ, ਵੇਲਾ ਮੁੰਡਾ ਸਟਾਰ ਹੈ, ਵੇਲੇ ਮੁੰਡੇ ਦੇ ਖਿਲਾਫ ਵੀਡੀਓ ਨਾ ਬਣਾਓ। ਬਾਕੀ ਵਰਸ ਕੁਝ ਲੋਕ ਇਹ ਆਖਣ ਵਾਲੇ ਹਨ ਕਿ ਤੂੰ ਉਮਰ ਸ਼ੇਖ ਕੋ ਕਿਉਂ ਮਿਲਣ ਗਏ, ਤੂੰ ਆਪਣੀ ਮਿਹਨਤ ਕਰ, ਆਪਣੇ ਦਮ ਦੇ ਉੱਤੇ ਵਾਇਰਲ ਥੀ। ਤਾਂ ਉਹ ਗੱਲ ਦਾ ਵੀ ਮੈਂ ਜਵਾਬ ਦੇਸਾਂ ਇਨਸ਼ਾਅੱਲਾ। ਬਾਕੀ ਤ੍ਰੀਜੀ ਗੱਲ ਇਹ ਹੈ ਕਿ ਜਿਹੜੇ ਬੈਡ ਕਮੈਂਟ ਕਰਦੇ ਪੈਣ, ਬੈਡ ਕਮੈਂਟ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਡਾਇਰੈਕਟ ਸਵਾਲ ਲਿਤੀ ਮੈਂ ਕਿ ਯਾਰ ਮੈਂ ਕੋਈ ਬੈਡ ਕਮੈਂਟ ਨਾਲ ਕੋਈ ਅਸਰ ਨਹੀਂ ਪਾਉਂਦਾ, ਠੀਕ ਹੈ, ਲੇਕਿਨ ਮੈਂ ਚੀਜ਼ ਇਹ ਆਖਾਂ ਕਿ ਬਿਲਫਰ ਮੈਂ ਆਪਣੀ ਮਿਸਾਲ 'ਚ ਦੇਵਾਂ ਨਾ ਕਿ ਮੈਦਾ ਨਾਂ ਲਿਖਿਆ ਖੜਾ ਹੋਵੇ ਉਤੋਂ ਨੁਮਾਨ ਅਹਿਮਦ, ਤਲੋ ਕੋਈ ਇੱਕ ਐਸੀ ਗਲਤ ਗੱਲ ਲਿਖੀ ਖੜੀ ਹੋਵੇ ਤਾਂ ਉਹ ਡਾਇਰੈਕਟ ਕਿੱਥਾ ਅਸਰ ਪਾਉ ਸੀ? ਮੈਦੇ ਉੱਤੇ ਅਸਰ ਪਾਉ ਸੀ। ਆਉਣ ਵਾਲਾ ਬੰਦਾ ਇਹ ਦੇਖ ਸੀ ਗੱਲ ਪੜ ਸੀ ਕਿ ਨੁਮਾਨ ਅਹਿਮਦ ਫਲਾਣੀ ਫਲਾਣੀ ਗੱਲ ਕੀਤੀ, ਤਾਂ ਉੱਥਾਂ ਉਹਨਾਂ ਨੇ ਮੈਂ ਕੋਈ ਗੱਲ ਕਰਨੀ ਵੀ ਨੁਮਾਨ ਅਹਿਮਦ ਪਤਾ ਨਹੀਂ ਕੈਸਾ ਬੰਦਾ ਹੈ ਔਰ ਕਿਤਨੀ ਅਜੀਬ ਗੱਲ ਕੀਤੀ ਸੀ। ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ, ਮੈਂ ਤੋਂ ਕੁਝ ਨਹੀਂ ਆਦਾ, ਤੁਹਾਡੀ ਮੁਹੱਬਤ ਹੈ। ਲੇਕਿਨ ਇਹ ਹੈ ਕਿ 100 ਵਿੱਚੋਂ 10% ਮੈਂ ਕੋਈ ਬੈਡ ਕਮੈਂਟ ਹਨ ਔਰ 90% ਬਹੁਤ ਅੱਛੇ ਕਮੈਂਟ ਹਨ, ਤਾਂ ਉਹਨਾਂ ਕੋ ਮੈਂ ਸਲੂਟ ਪੇਸ਼ ਕਰਨ, ਅੱਲਾਹ ਪਾਕ ਨੂੰ ਸਲਾਮਤ ਰੱਖੇ। ਬਾਕੀ ਵਰਸ ਦੂਜੀ ਗੱਲ ਇਹ ਹੈ ਕਿ ਉਮਰ ਸ਼ੇਖ ਕੋ ਮੈਂ ਕਿਉਂ ਮਿਲਣ ਗਿਆ? ਉਮਰ ਸ਼ੇਖ ਭਾਈ ਕੋ ਮੈਂ ਇਹੀ ਪਰ ਮਿਲਣ ਗਿਆ ਕਿ ਮੈਂ ਉਹਨੇ ਵੀਡੀਓ ਅਕਸਰ ਡਿਠੇ ਮੀ, ਤਾਂ ਮਾਸ਼ਾਅੱਲਾ ਬਹੁਤ ਹੀ ਅੱਛੇ ਖਲਾਕ ਦੇ ਮਾਲਕ ਹਨ ਔਰ ਮੈਂ ਕੋਈ ਉਮੀਦ ਪੈਦਾ ਥਈਏ ਕਿ ਮੈਂ ਇਹਦੇ ਕੋਲ ਵੈਸਾ ਔਰ ਮੈਂ ਨਾਲ ਵੀਡੀਓ ਬਣਾਇਆ ਸੀ ਔਰ ਮੇਰੀ ਪ੍ਰਮੋਸ਼ਨ ਕਰਿਆ ਸਨ। ਪ੍ਰਮੋਸ਼ਨ ਵੀ ਉਹਨਾਂ ਨੇ ਆਪਣੇ ਵਲੌਗ 'ਚ ਕੀਤੀ ਔਰ ਮੈਂ ਨਾਲ ਵੀਡੀਓ ਵੀ ਬਣਾਈ ਹਨ, ਮਤਲਬ ਮੈਂ ਕੋਈ ਕਾਫੀ ਇੱਜ਼ਤ ਦਿੱਤੀ ਨੇ ਔਰ ਪਿਆਰ ਮੁਹੱਬਤ ਦਿੱਤੀ ਨੇ। ਬਾਕੀ ਵੀਰਸ ਅਲਹਮਦੁਲਿਲਾ ਮੈਂ ਆਪਣੀ ਮਿਹਨਤ ਕਰਦਾ ਪਿਆ, ਤਕਰੀਬਨ ਮੈਂ 2 ਸਾਲ ਥੀ ਗਏ ਨੇ ਯੂਟਿਊਬ ਉੱਤੇ ਆਏ ਹੋਏ। ਮੈਂ ਆਪਣਾ ਵੀਡੀਓ ਬਣਾਉਂਦਾ ਪਿਆ ਔਰ ਇੰਟਰਸਟਿੰਗ ਵੀਡੀਓ ਬਣਾਉਂਦਾ ਪਿਆ, ਉਮੀਦ ਕਰਦਾ ਕਿ ਤੁਹਾਨੂੰ ਅੱਛਾ ਲੱਗ ਸਕਣ। ਤੁਸੀਂ ਮੈਨੂੰ ਕਿ ਦੇਖੋ ਮੇਰੇ ਯੂਟਿਊਬ ਪੇਜ ਉੱਤੇ ਕਾਫੀ ਮਜ਼ੇਦਾਰ ਵੀਡੀਓ ਔਰ ਇੰਟਰਟੇਨਮੈਂਟ ਵਾਲੀ ਵੀਡੀਓ ਹਨ। ਜੀ ਭਈਆ ਅੱਬੂ ਕੋਲ ਮੈਂ ਦਿਓ, ਅੱਛਾ ਬੰਜੋ ਅੱਬੂ ਕੋਲ ਕਾਕਾ ਰੋਮਣ ਬੈਗ ਮੈਂ ਅੱਬੂ ਕੋਲ ਮੈਂ ਬੰਜੋ। ਬਾਕੀ ਵੀਰਸ ਉਮਰ ਸ਼ੇਖ ਮਾਸ਼ਾਅੱਲਾ ਬਹੁਤ ਅੱਛਾ ਬੰਦਾ ਹੈ ਔਰ ਅੱਛੇ ਖਲਾਕ ਦਾ ਮਾਲਕ ਹੈ। ਇੱਕ ਚੀਜ਼ ਕਲਿਆਰੀ ਵੇ ਕਿ ਮੈਂ ਉਹਦੇ ਕੋਲ ਟੁਰ ਕੇ ਗਿਆ, ਉਹਨੇ ਮੈਂ ਕੋ ਇੱਜ਼ਤ ਦਿੱਤੀ ਹੈ, ਪਿਆਰ ਮੁਹੱਬਤ ਦਿੱਤੀ ਸੀ। ਲੋਕ ਤਾਂ ਬਾਕੀ ਗੱਲਾਂ ਕਰਦੇ, ਲੋਕ ਨਾਲ ਸਾਡਾ ਕੋਈ ਵਾਸਤਾ ਕਹਿ ਨਹੀਂ। ਇੱਕ ਚੀਜ਼ ਇਹ ਹੈ ਕਿ ਤੁਸੀਂ ਉਹਦੇ ਕੋਲ ਵੰਜੋ ਔਰ ਤੁਹਾਨੂੰ ਇੱਜ਼ਤ ਨਾ ਦੇਵੇ ਤਾਂ ਵੱਲ ਗੱਲ ਕਰੋ। ਬਾਕੀ ਵੀਰਸ ਮੇਰੀ ਇਹ ਵੀਡੀਓ ਵੀ ਲੰਬੀ ਥੀਂਦੀ ਪਈ, ਤਾਂ ਹੁਣ ਮੇਨ ਪੁਆਇੰਟ ਗੱਲ ਕਰਦੇ ਕਿ ਵਿਹਲੇ ਮੁੰਡੇ ਉੱਤੇ ਅਸਾਂ ਵਿਹਲੇ ਮੁੰਡੇ ਦੇ ਖਿਲਾਫ ਵੀਡੀਓ ਕਿਉਂ ਬਣਾਈਏ? ਠੀਕ ਹੈ, ਵਿਹਲੇ ਮੁੰਡੇ ਦੇ ਖਿਲਾਫ ਨਾ ਚੁਣੀ ਮੈਂ ਕੋਈ ਵੀਡੀਓ ਬਣਾਈਏ ਔਰ ਨਾ ਹੀ ਮੈਂ ਬਣਿਆ ਸਾਂ, ਨਾ ਹੀ ਮੈਂ ਇਹ ਚੀਜ਼ ਆਦਾਂ ਕਿ ਵਿਹਲਾ ਮੁੰਡਾ ਸਟਾਰ ਨਹੀਂ। ਵਿਹਲਾ ਮੁੰਡਾ ਸਟਾਰ ਹੈ, ਸਾਰੀ ਸਰਾਇਕੀ ਜ਼ਬਾਨ ਦਾ ਸਮਝ ਕੇ ਫਖਰ ਹੈ ਪਿਆ, ਕਿਉਂਕਿ ਇਹ ਪੂਰੇ ਪੰਜਾਬ ਦੇ ਵਿੱਚ ਸਾਡੀ ਸਰਾਇਕੀ ਜ਼ਬਾਨ ਦਾ ਪਹਿਲਾ ਵਲੌਗਰ ਹੈ ਜਿਹੜਾ ਸਰਾਇਕੀ ਦੇ ਵਿੱਚ ਵਲੌਗ ਬਣਾਉਣ ਵਾਲਾ ਔਰ ਫੇਮਸ ਥੀ ਔਰ ਸਰਾਇਕੀ ਜ਼ਬਾਨ ਨੂੰ ਮਤਲਬ ਪ੍ਰਮੋਟ ਕਰਨ ਵਾਲੇ ਦੇ। ਐਸੀ ਜਗ੍ਹਾ ਤੇ ਵੀਡੀਓ ਗਈ ਹੋਸੀ ਜਿਹੜੀ ਜਗ੍ਹਾ ਦੇ ਉੱਤੇ ਮੈਂ ਸਮਝ ਗਿਆ ਪਤਾ ਵੀ ਨਾ ਹੋਸੀ ਵੀ ਯਾਰ ਜ਼ਬਾਨ ਕਿਹੜੀ ਹੈ। ਬਾਕੀ ਨਾ ਹੀ ਅਸਾਂ ਮੁਕਾਬਲਾ ਕਰਨ ਟੁਰੇ ਹਾਂ ਵਿਹਲੇ ਮੁੰਡੇ ਦਾ, ਅਸਾਂ ਮੁਕਾਬਲਾ ਸ਼ੁਕਾਬਲਾ ਕਹੀਂ ਦਾ ਨਹੀਂ ਪਿਆ ਕਰਨ ਦੇ, ਅਸਾਂ ਇੱਕ ਆਪਣਾ ਸ਼ੌਂਕ ਪੂਰਾ ਕਰਨ ਦਾ ਪਿਆ। ਮੈਂ ਕੋਈ ਇੱਕ ਸ਼ੌਂਕ ਹੈ ਇਹ ਫੀਲਡ 'ਚ ਆਉਣ ਦਾ, ਤਾਂ ਮੈਂ ਆਪਣਾ ਸ਼ੌਂਕ ਪੂਰਾ ਕਰਨ ਦਾ ਪਿਆ। ਜਸਟ ਮੈਂ ਉਮਰ ਸ਼ੇਖ ਭਾਈ ਕੋ ਇਹ ਪਰ ਮਿਲਣ ਗਿਆ ਕਿ ਮੇਰਾ ਫੇਸਬੁੱਕ ਪੇਜ ਬਿਲਕੁਲ ਡੈਡ ਹੀ ਪਿਆ, ਤਾਂ ਉਹ ਕੋ ਮਿਲਣ ਗਿਆ ਕਿਉਂਕਿ ਉਹ ਅੱਜ ਕੱਲ੍ਹ ਮਾਸ਼ਾਅੱਲਾ ਟ੍ਰੈਂਡਿੰਗ ਚੱਲਦਾ ਪਿਆ ਹੈ। ਇਹ ਪਰ ਉਹਨਾਂ ਕੋ ਮਿਲਿਆ ਔਰ ਅਲਹਮਦੁਲਿਲਾ ਮੈਂ ਕੋ ਕਾਫੀ ਬੈਨੀਫਿਟ ਵੀ ਮਿਲੇ, ਫੇਸਬੁੱਕ ਪੇਜ ਤੇ ਵੀ, ਯੂਟਿਊਬ ਤੇ ਵੀ ਕਾਫੀ ਅੱਛਾ ਬੈਨੀਫਿਟ ਮਿਲੇ, ਤਾਂ ਇਹ ਪਰ ਮੈਂ ਉਹਨਾਂ ਕੋ ਮਿਲਣ ਗਿਆ। ਬਾਕੀ ਮੈਂ ਇਹ ਪਰ ਨਹੀਂ ਗਿਆ ਕਿ ਮੈਂ ਕਹੀਂ ਦੇ ਖਿਲਾਫ ਵੀਡੀਓ ਬਣਾਉਣ ਗਿਆ ਜਾਂ ਮੈਂ ਕਹੀਂ ਕੋ ਚੰਗਾ ਬੁਰਾ ਆਖਣ ਗਿਆ, ਨਹੀਂ, ਨਾ ਹੀ ਮੈਂ ਹੁਣ ਆਦਾ ਬੈਠਾ, ਨਾ ਹੀ ਮੈਂ ਅੱਗੇ ਆਖ ਸਾਂ। ਮੈਂ ਆਪਣੀ ਮਿਹਨਤ ਕਰਨੀ ਹੈ, ਇਨਸ਼ਾਅੱਲਾ ਮੈਂ ਆਪਣੀ ਮਿਹਨਤ ਕਰੇ ਸਾਂ ਔਰ ਆਪਣੇ ਦਮ ਤੇ ਹੀ ਮੈਂ ਉੱਤੇ ਆ ਸਾਂ। ਅਤੇ ਇਹ ਹੈ ਕਿ ਅਸਾਂ ਕਹੀਂ ਦਾ ਮੁਕਾਬਲਾ ਨਹੀਂ ਪਿਆ ਕਰਦੇ, ਨਾ ਹੀ ਅਸਾਂ ਕਹੀਂ ਕੋਈ ਇਹ ਆਦਮੀ ਵੀ ਉਹ ਸਟਾਰ ਨਹੀਂ ਤਾਂ ਅਸਾਂ ਸਟਾਰ ਹੈ, ਨਾ, ਵਿਹਲਾ ਮੁੰਡਾ ਸਟਾਰ ਹੈ, ਉਹ ਸਟਾਰ ਰਾਸੀ ਸੀ ਕਿਉਂਕਿ ਉਹਦੇ ਮਤਲਬ ਤਕਰੀਬਨ ਉਹਦਾ ਐਕਸਪੀਰੀਅੰਸ ਸੀ ਸਾਰੇ ਯੂਟਿਊਬ
तो उम्मीद करना कि थोड़ा सारी वीडियो काफी अच्छी लगी उसी। अगर सारी वीडियो अच्छी लगी यूट्यूब चैनल सब्सक्राइब करो और बेल आइकन क्लिक करो ताकि हमारे वीडियो तक पहुंचेंगे। तो ये वीडियो करना चाहिए, तो इन शाला मिलते हैं, तब तक के लिए अल्लाह हाफिज़।